हाँ जी वेलकम जी। आप सब का पंजाबी मीठे चैनल के उत्ते सब वीरों भैनों का बजुर्गों का बहुत बहुत स्वागत है जी। जिस तरह तुम्हें पता आप तुहाडे वास्ते लैके आईने खबरां ते लैके आज ने कुछ नवी अपडेट्स गल करांगे जी। आपां 8 अगस्त की तो स्टार्ट करते हैं आप नवी अपडेट्स। गल करिए पहला जी अपने केसिस के अज तो अज तंबूनी जी है इटली 2,03,000 टेस्ट किया गया तो अज जे केस है जी 5,735 केस नवा आया तो 11 लोगों की मौत हुई अज तो 1991 जो बंदा ठीक होया जिन्हें अपने एक्टिव जोड़े केस है उन्होंने गिनती जी है 1,12,266 जी है दोबारा तो पहुँच गई है। इस तो अलावा गल करिए वैक्सीनेशन की 34.3 मिलियन लोगों के जोड़े साइकिल है वैक्सीन का कंप्लीट हो चुका है जी। लोम्बारदिया अच्छे 637 केस, विनोद 587, कंपानिया 370, एमिली रोमानिया 661, पेमोंते 151, लातसियो 555, बोलिया 208, तुस्काना 665, सिचिलिया 822, जूलिया 48, मार्के 151, लिगूरिया 135, अबरूसो 120, बुरसानो 31, कलाबरी 104, सरदेनिया 303, उम्बरिया 115, त्रिंतो 29, बाजलिका 24, मुड़ीजे 10, वाले दौस्त 11 जो केस अज नवे आए हैं। ये जी अज्ञा केस। इस तो बाद गल करिए अगली अपडेट की। अगली अपनी अपडेट आ रही है जी सिचिलिया के सरदेनिया लैके। सिचिलिया के सरदेनिया जोड़े इलाके पेंदे है जी साउथ इटली के, इन्होंने जोड़ा वैदर अलर्ट जो जारी किया गया है तो 45 डिग्री तक टेंपरेचर जोड़ा जा सकता है इस वीक के जोड़े प्रोटेक्शनिस्ट विली के वलों उन्होंने जोड़ा उस कापू जोड़े है उन्होंने हैड है उन्होंने वालों कहा गया भी जिन्हें भी उत्थे इस वक्त वर्करस काम कर रहे हैं सारे यह सलाह आ भी ध्यान रखो क्योंकि अग लगन के खतरे जोड़े है काफ़ी हद तक जोड़े वध गए हैं तो काफ़ी पास जी है जी अग हम सिचिलिया के सरदेनिया फिर तो लग सकती है टेंपरेचर के कारण। इस तो अलावा ग्रीस के आइजोला की एविया जोड़ा आ उन्होंने जोड़ी अग लगी हुई है उस आइलैंड के उत्ते काफ़ी ज़्यादा नुकसान जोड़ा उत्थे हो गया है। जिन्हें भी टूरिस्ट उत्थे गए थे रेजिडेंट्स जोड़े थे उन्होंने जोड़ा आ शिप राही जोड़ा उत्थों भजना पाया है छड़ के। इस तो बाद चलते हैं जी आप हम अगली अपडेट के वल। गल करिए अज जी एक अपडेट अपनी आ रही है जी बैरगामो तो। बैरगामो के अज एक जोड़ा जी एक बंद का कतल करता गया है। अज सवेर की जी घटना है जी विया नोवेली के घटना वापरी है तो जोड़ा स्त्रादा पैंता है अपना जोना जोड़ा पैंता है जोड़ा स्टेशन है उत्थे ट्रेन का उस इलाके के कोल जी सारी घटना वापरी है। तो जिस बंदे का जोड़ा जी मौत हुई वो नाम जोड़ा तायारी मारूआ नाम सगा तुनीसिया का यह बंदा सगा रहने वाला रेजिडेंट सगा है इटली रह रहा है काफ़ी चिर तो जोड़ा बंदा सगा जी अज एक वैसे एक जोड़ा आप कह सकते हैं वॉकिंग कर रहा है अपनी वाइफ के नाल जी इटालियन सी तो जोड़े दो उन्होंने न्याणे से तो जो भीर यह जरा बंद जा रहा है अपने वाइफ के नाल तो अगे जरा आके जो एक मुंडा आपस के टकराए या है तो 19 साल की उस मुंडे की उम्र सी तो आपस के कोई जी जी बहसबाजी उत्थे स्टार्ट हो गई तो जोड़ा मुंडा सगा जी उम्र 19 साल की सी सिर्फ हले उन्हें अपने कोल एक काफ़ी जो वा जो कह सकते भी चाकू सगा जोड़ा कि उन्होंने उस वक्त लड़ाई के जोड़े आ ढिड के मार दिता जिदे करके इन्होंने जी काफ़ी जी अंदरूनी सट लगी तो जिस वक्त लड़ाई जी हो रही थी जी उस वक्त जो इन्होंने वाइफ से वो भी सामने से जो दो बच्चे से भी जोड़े सामने से अपने अखी जोड़ा आ अपने हसबैंड उन्होंने जोड़ा मरदा देखा है उत्थे तो उस वक्त उत्थे पुलिस को सद्या गया एंबूलेंस आई पर कुछ करन दा जोड़ा टाइम नहीं मिले क्योंकि जोड़ा बंदे की मौत जी सी उत्थे ही हो गई खड़े खड़े तो जोड़ा वो मुंडा सगा जिन्हें यह काम किया उस वक्त अरैसट कर लिया गया आ पुलिस के वलों तो जी सारी घटना जी है जी अज बैरगामो 8 अगस्त जी वापरी आ तो इस बंदे की उम्र जी सी तकरीबन 34 साल की सी तो हूँ जी लड़ाई इन्हें आपस के कि हुई है ये बारे अभी तक कुछ पता नहीं लगा जो तो मुंडे इंटेरोगेशन की जानी है उस तो बाद पता लगना भी ये जी घटना की वापरी आ। इस तो बाद भी गल करिए एक होर इंपोर्टेंट अपडेट की जी इटली तुम सारे पास देखने मिलने हैं अजक मोनोपाती नहीं जोड़े होंगे ये इटली जोड़े काफ़ी चल रहे हैं तो हर एक बच्चे जोड़ा इनू लैके जोड़ा आ अपनी मर्जी के नाल जोड़ा चला आ तो कई तो बच्चे जोड़े बहुत ज़्यादा बेवकूफिया करते हैं ये जी स्पीड है बहुत ज़्यादा स्पीड के नाल जोड़े लैके जाते हैं तो एक्सीडेंट भी जोड़े अपने कराते हैं क्योंकि जेकर कोई बंदा मोनोपाती तो जा रहा तो जेकर किसी कार के बच्चे लगे तो गड्डी वाले तो कोई नुकसान नहीं होना पर बंदे की जी जान है वो जी जान चली जानी है। इस तो अलावा ये बाकी जोड़े जो पैदल बंदे जाते उन्होंने वास्ते भी काफ़ी खतरनाक जो काम बनता जो शहरों के जोड़े लोग काफ़ी स्पीड चलाते हैं तो पिछले 2 साल तो जी जी गिनती है जी बहुत ज़्यादा वध गई है खासकर गल करिए मिलानो की ज रूमा की जोड़े शहर व्डे है इन्हों हर पास जो देखने मिल जाने
ਤੇ ਇਹਦੇ ਵਿੱਚ ਜਿਹੜੀ ਹੈ ਜੀ ਹੁਣ ਇਸ ਦੀ ਪਾਰਲੀਮੈਂਟ ਜਿਹੜੀ ਆਪਣੀ ਇਟਲੀ ਦੀ ਆ ਉਹ ਜਿਹੜੇ ਨਵੇਂ ਲੇਜੇ ਜਿਹੜੇ ਨਵੇਂ ਰੂਲ ਤਿਆਰ ਕਰਨ ਜਾ ਰਹੀ ਹੈ ਇਹਨਾਂ ਦੇ ਵਾਸਤੇ। ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਜਿਹੜਾ ਰੂਲ ਹੈ ਜੀ ਉਹ ਇਹ ਹੋ ਸਕਦਾ ਆ ਬਈ ਇਹਨਾਂ ਦੇ ਜਿਹੜੇ ਆ ਹੈਲਮਟ ਪਾਉਣਾ ਜਿਹੜਾ ਉਹ ਓਬਲੀਗਾਟੋਰੀ ਕਰਤਾ ਜਾਵੇ ਵੀ ਜੇਕਰ ਇਹ ਤੁਸੀਂ ਚਲਾਉਣਾ ਆ ਤਾਂ ਆਪਣੀ ਜਿਹੜੀ ਆ ਹੈਲਮਟ ਪਾਵੋ ਅਤੇ ਜਿਹੜੀ ਤੁਹਾਡੀ ਉਮਰ ਹੈ ਜੀ 18 ਸਾਲ ਜਿਹੜੀ ਉਹ ਵੱਡੀ ਹੋਣੀ ਚਾਹੀਦੀ ਇਹਨੂੰ ਚਲਾਉਣ ਵਾਸਤੇ ਅਤੇ ਬਾਕੀ ਇੱਕ ਇਹਨਾਂ ਦੀ ਲਿਮਿਟ ਰੱਖੀ ਜਾਣੀ ਹੈ ਸਪੀਡ ਦੀ ਵੀ ਇੰਨੀ ਜ਼ਿਆਦਾ ਸਪੀਡ ਤੋਂ ਵੱਧ ਜੇਕਰ ਕੋਈ ਚਲਾਵੇਗਾ ਉਹਨੂੰ ਜਿਹੜਾ ਆ ਜੁਰਮਾਨੇ ਕੀਤੇ ਜਾਣੇ ਆ। ਜਿਹੜੀ ਲਿਮਿਟ ਹੈ ਇਹਦੀ ਜਿਹੜੀ ਹੈ ਜੀ 30 ਕਿਲੋਮੀਟਰ ਦੀ ਲਿਮਿਟ ਜਿਹੜੀ ਆ ਰੱਖੀ ਜਾਣੀ ਹੈ ਵੀ 30 ਤੋਂ ਜਿਹੜੀ ਉੱਤੇ ਇਹਦੀ ਸਪੀਡ ਜਿਹੜੀ ਆ ਨਾ ਕੀਤੀ ਜਾਵੇ ਸੜਕ ਦੇ ਉੱਤੇ, ਉਹ ਜਿਹੜੀ ਨਵੀਂ ਲਿਮਿਟ ਜਿਹੜੀ ਹੋ ਸਕਦੀ ਆ। ਅਤੇ ਜੇਕਰ ਇਹਨਾਂ ਨੇ ਜਿਹੜੇ ਜਿਹੜੇ ਪਿਸਤੇ ਚਿਕਲਾਬੀਲੇ ਜਿਹੜੇ ਹੁੰਦੇ ਆ ਜਾਣੀ ਕਿ ਇੱਥੇ ਸਾਈਕਲ ਚੱਲਦੇ ਆ ਉਹਨਾਂ ਦੇ ਉੱਤੇ ਇਹ ਬੰਦਾ ਕੋਈ ਚਲਾਵੇ ਉਹਨਾਂ ਦੀ ਜਿਹੜੀ ਲਿਮਿਟ ਉੱਥੇ 20 ਕਿਲੋਮੀਟਰ ਦੀ ਲਿਮਿਟ ਹੋ ਜਾਣੀ ਹੈ ਘੰਟੇ ਦੀ, ਜੇਕਰ ਤੁਸੀਂ ਸੜਕ 'ਤੇ ਚਲਾ ਰਹੇ ਹੋ ਉਸ ਵਕਤ ਤੁਸੀਂ 30 ਦੀ ਜਿਹੜੀ ਲਿਮਿਟ ਆ ਹੋ ਜਾਣੀ ਹੈ। ਅਤੇ ਜੇਕਰ ਵੀਰੋ ਐਰੇ ਪੈਦੇ ਨਾਲ ਜਿਹੜੀ ਹੁੰਦੇ ਆ ਜਾਣੀ ਕਿ ਜੇ ਤੁਸੀਂ ਬੰਦੇ ਆਪ ਵਗੈਰਾ ਤੁਰਦੇ ਆ ਸਿਰਫ ਉੱਥੇ ਜਿਹੜੀ ਇਹਦੀ ਲਿਮਿਟ ਹੈ 6 ਕਿਲੋਮੀਟਰ ਲਿਮਿਟ ਜਿਹੜੀ ਰੱਖੀ ਜਾਣੀ ਹੈ, ਜਾਣੀ ਕਿ ਬਹੁਤ ਸੋ ਸਲੀਪੀ ਸਪੀਡ 'ਤੇ ਚਲਾਉਣੇ ਪੈਣੇ ਆ। ਇਸ ਤੋਂ ਇਲਾਵਾ ਜਿਹੜਾ ਵੀ ਕੋਈ ਇਹਨੂੰ ਗਲਤ ਜਗ੍ਹਾ 'ਤੇ ਇਹਦਾ ਸੋਸਤਾ ਕਰੂਗਾ ਉੱਥੇ ਜੁਰਮਾਨੇ ਕੀਤੇ ਜਾਣੇ ਆ, ਜੇਕਰ ਉਹ ਮਾਰਚਾ ਪੇਜ ਦੇ ਉੱਤੇ ਇਹਨੂੰ ਖੜ੍ਹਾ ਕਰਦਾ ਆ ਉੱਥੇ ਜਿਹੜੇ ਆ ਇਹਨੂੰ ਜੁਰਮਾਨੇ ਕੀਤੇ ਜਾਣੇ ਆ। ਅਤੇ ਇਸ ਤੋਂ ਇਲਾਵਾ ਬਾਕੀ ਜਿਹੜੇ ਮਾਰਚਾ ਪੇਜ ਦੀ ਹੁੰਦੇ ਆ ਉਹਨਾਂ ਉੱਤੇ ਜਿਹੜੇ ਇਹ ਚਲਾ ਨਹੀਂ ਸਕਦਾ ਹੈਗਾ ਬੰਦਾ, ਜੇਕਰ ਕੋਈ ਮਾਰਚਾ ਪੇਜ ਇਹਨੂੰ ਚਲਾਊਗਾ ਜੁਰਮਾਨਾ ਉਹਨੂੰ ਕਾਫੀ ਭਾਰਾ ਕੀਤਾ ਜਾਣਾ। ਅਤੇ ਬਾਕੀ ਜੇਕਰ ਜੁਰਮਾਨਾ ਤੁਸੀਂ ਲੈ ਕੇ ਜਾਣਾ ਹੈ ਤੁਹਾਨੂੰ ਆਪਣੇ ਹੱਥ ਦੇ ਵਿੱਚ ਲਿਜਾਣਾ ਪੈਣਾ ਮੋਨੋਪਾ ਤੋਂ ਜੇ ਤੁਸੀਂ ਮਾਰਚਾ ਪੇਜ ਦੇ ਉੱਤੇ ਜਾ ਰਹੇ ਹਾਂ। ਅਤੇ ਇਸ ਤੋਂ ਇਲਾਵਾ ਬਾਕੀ ਜਿਹੜੀਆਂ ਦੀ ਇੰਸ਼ੋਰੈਂਸ ਜਿਹੜਾ ਹੁੰਦਾ ਹੈ ਜਿਹਨਾਂ ਦਾ ਸਿਕੁਰਸਨ ਜਿਹੜੀਆਂ ਹੁੰਦੀਆਂ ਆ ਉਹ ਜਿਹੜਾ ਉਹ ਓਬਲੀਗਾਟੋਰੀ ਕੀਤਾ ਜਾਣਾ ਹੈ ਵੀ ਇਹਨਾਂ ਦੀ ਜਿਹੜੀ ਇੰਸ਼ੋਰੈਂਸ ਜਿਹੜੀ ਆ ਹੁਣ ਕਰਾਈ ਜਾਵੇ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਕਿ ਹਰ ਇੱਕ ਬੰਦਾ ਇਹਨੂੰ ਉਦਾਂ ਜਿਹੜਾ ਲਈ ਫਿਰਦਾ ਆ ਇਹ ਇੱਦਾਂ ਜਿਹੜੇ ਗੌਰਮੈਂਟ ਨੇ ਇਹਦੇ ਕਾਨੂੰਨ ਜਿਹੜਾ ਤਿਆਰ ਕਰਨ ਲੱਗੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜਿਹੜੇ ਇੱਦਾਂ ਆਮ ਨਹੀਂ ਦਿਖਣੇ, ਬਕਾਇਦਾ ਤੁਹਾਨੂੰ ਜਿਹੜੇ ਪੂਰੀ ਸਰਟੀਫਿਕੇਟ ਲੈ ਕੇ ਜਿਹੜੇ ਹੁਣ ਚਲਾਉਣੇ ਪੈਣੇ ਆ। ਇਸ ਤੋਂ ਬਾਅਦ ਗੱਲ ਕਰੀ ਜਗਲੀ ਅਪਡੇਟ ਦੀ, ਉਸ ਤੋਂ ਪਹਿਲਾਂ ਇੱਕ ਆਪਾਂ ਨੂੰ ਸਵਾਲ ਪੁੱਛੇ ਜਾਂਦੇ ਆ ਇਮੀਗ੍ਰੇਸ਼ਨ ਨੂੰ ਲੈ ਕੇ ਆਪਣੇ ਕਈਆਂ ਵੀਰਾਂ ਦੇ, ਭਾਅ ਜੀ ਇਮੀਗ੍ਰੇਸ਼ਨ ਦੇ ਪੇਪਰਾਂ ਦਾ ਕੋਈ ਹਿਸਾਬ ਕਿਤਾਬ ਦੱਸੋ ਸਾਨੂੰ। ਸੋ ਪੇਪਰਾਂ ਬਾਰੇ ਜਿਹੜੀ ਨਵੀਂ ਇਨਫੋਰਮੇਸ਼ਨ ਹੁਣ ਤੱਕ ਸਾਨੂੰ ਨਹੀਂ ਮਿਲੀ ਹੈਗੀ ਕੋਈ, ਅਤੇ ਪੇਪਰਾਂ ਦੀ ਕਿਸੇ ਵੀਰ ਦਾ ਸਾਨੂੰ ਕਮੈਂਟ ਨਹੀਂ ਆਇਆ ਪਿਛਲੇ ਕੁਝ ਦਿਨਾਂ ਤੋਂ, ਅਤੇ ਜਿਸ ਦਿਨ ਸਾਨੂੰ ਕਮੈਂਟ ਆਊਗਾ ਤੁਹਾਨੂੰ ਆਪਾਂ ਉਦੋਂ ਜਿਹੜੀ ਜ਼ਰੂਰ ਅਪਡੇਟ ਦੇ ਦੇਵਾਂਗੇ। ਅਤੇ ਇਸ ਤੋਂ ਇਲਾਵਾ ਆਪਣੇ ਕਈ ਵੀਰ ਜਿਹੜੇ ਇੰਡੀਆ ਫਸੇ ਆ ਇਸ ਵਕਤ ਫਲਾਈਟਸ ਬਾਰੇ ਸਾਨੂੰ ਪੁੱਛ ਰਹੇ ਆ ਲਗਾਤਾਰ ਵੀ ਭਾਅ ਜੀ ਫਲਾਈਟਸ ਅਸੀਂ ਟਿਕਟਾਂ ਕਿੱਥੋਂ ਖਰੀਦਣੀਆਂ, ਸਾਨੂੰ ਏਜੰਸੀ ਦਾ ਕੋਈ ਨਾਮ ਦੱਸ ਸਕਦੇ ਜਾਂ ਦੱਸੋ। ਸੋ ਵੀਰੋ ਤੁਹਾਨੂੰ ਅਸੀਂ ਏਜੰਸੀ ਦਾ ਅਸੀਂ ਏਜੰਸੀਆਂ ਨੂੰ ਜਾਣਦੇ ਤਾਂ ਹੈ ਬਟ ਤੁਹਾਨੂੰ ਆਪਾਂ ਨਾਮ ਨਹੀਂ ਕਿਸੇ ਦਾ ਦੱਸਣਾ ਔਨਲਾਈਨ ਕਿਉਂਕਿ ਕਿਸੇ ਦੀ ਵੀ ਅਸੀਂ ਇੱਦਾਂ ਐਡ ਜਿਹੜੀ ਆ ਨਹੀਂ ਕਰੀਦੀ ਕਿਸੇ ਏਜੰਸੀ ਦੀ ਕਿਉਂਕਿ ਅਸੀਂ ਕਿਸੇ ਕੋਲ ਵੀ ਜਿਹੜਾ ਪੈਸਾ ਵਗੈਰਾ ਨਹੀਂ ਲਈਦਾ, ਸੋ ਇਸ ਕਰਕੇ ਆਪਾਂ ਕੁਝ ਵੀ ਜਿਹੜਾ ਇੱਦਾਂ ਦਾ ਕੰਮ ਨਹੀਂ ਦੱਸਾਂਗੇ ਤੁਹਾਨੂੰ। ਬਾਕੀ ਤੁਹਾਨੂੰ ਜਿਹੜੀ ਏਜੰਸੀ ਤੁਸੀਂ ਆਪ ਜਿਹੜੀ ਲੱਭਣੀ ਹੈ ਜਿਹਦੇ ਤੁਹਾਨੂੰ ਵਿਸ਼ਵਾਸ ਹੋਵੇ ਉਸ ਏਜੰਸੀ ਦੇ ਕੋਲ ਹੀ ਜਾਣਾ ਆ। ਸੋ ਅਸੀਂ ਤੁਹਾਨੂੰ ਆਪਣੇ ਵੱਲੋਂ ਹੁਣ ਕਹੀ ਜਾਈਏ ਵੀ ਆਹ ਏਜੰਸੀ ਵਧੀਆ, ਹੋ ਸਕਦਾ ਤੁਹਾਨੂੰ ਉਹ ਵਧੀਆ ਨਾ ਲੱਗੇ ਜਾਂ ਕੋਈ ਤੁਹਾਨੂੰ ਠੱਗੀ ਲਾ ਜਾਵੇ, ਉਹਦੇ ਵਿੱਚ ਫਿਰ ਜ਼ਿੰਮੇਵਾਰੀ ਸਾਡੀ ਚੈਨਲ ਦੀ ਨਹੀਂ ਹੈਗੀ। ਸੋ ਇਸ ਕਰਕੇ ਤੁਹਾਨੂੰ ਆਪਾਂ ਅੱਗੇ ਪਹਿਲਾਂ ਵੀ ਦੱਸਿਆ ਪੁਰਾਣੀ ਵੀਡੀਓ ਦੇ ਵਿੱਚ ਵੀ ਤੁਸੀਂ ਜਿਹੜੀ ਆਪਣੇ ਹਿਸਾਬ ਦੇ ਨਾਲ ਵੀਰੋ ਸੋਚੋ ਤੁਸੀਂ ਟਿਕਟਾਂ ਕਿੱਥੋਂ ਲੈਣੀਆਂ ਕਿਉਂਕਿ ਇਹਦੇ ਵਿੱਚ ਤੁਸੀਂ ਤੁਹਾਨੂੰ ਪੈਸਾ ਤੁਹਾਨੂੰ ਖਰਚਣਾ ਪੈਣਾ, ਸੋ ਇਸ ਕਰਕੇ ਤੁਸੀਂ ਆਪ ਦੇਖਣਾ ਆ। ਅਤੇ ਇਸ ਤੋਂ ਬਾਅਦ ਚੱਲਦੇ ਹਾਂ ਜੀ ਆਪਾਂ ਅਗਲੀ ਅਪਡੇਟ ਦੇ ਬਾਅਦ। ਅਗਲੀ ਅਪਡੇਟ ਆਪਣੀ ਆ ਰਹੀ ਹੈਗੀ ਆ ਜੀ ਸਕੂਲਾਂ ਨੂੰ ਲੈ ਕੇ ਹੈ। ਅੱਜ ਸਰਕਾਰ ਨੇ ਜਿਹੜੇ ਆ ਜੋ ਵੀ ਸਕੂਲਾਂ ਦਾ ਜਿਹੜਾ ਪਿਆਨੋ ਸੀਗਾ ਤਿਆਰ ਕੀਤਾ ਜਿਹੜਾ ਸੀਗਾ ਉਹ ਜਿਹੜਾ ਆ ਬਾਕੀ ਜਿੰਨੀਆਂ ਵੀ ਸਟੇਟਸ ਦੇ ਗਵਰਨਾਤੂਰੀ ਹੈਗੇ ਆ ਉਹਨਾਂ ਸਾਰਿਆਂ ਦੇ ਸਾਹਮਣੇ ਜਿਹੜਾ ਅੱਜ ਪੇਸ਼ ਕੀਤਾ ਆ ਪਾਰਲੀਮੈਂਟ ਦੇ ਵਿੱਚ। ਅਤੇ ਜਿਹਦੇ ਵਿੱਚ ਆਪਾਂ ਨੂੰ ਪਤਾ ਲੱਗ ਜਾਣਾ ਵੀ ਹੁਣ ਨਵੇਂ ਜਿਹੜੇ ਰੂਲ ਸਰਕਾਰ ਕੀ ਜਿਹੜੀ ਆ ਸੋਚ ਰਹੀ ਆ ਆਉਣ ਵਾਲੇ ਸਮੇਂ ਦੇ ਵਿੱਚ। ਸੋ ਇਹਦੇ ਬਾਰੇ ਆਪਾਂ ਡਿਟੇਲ 'ਚ ਨਹੀਂ ਜਾਣਾ ਕਿਉਂਕਿ ਇਹਦੇ ਇਸ ਟੋਪਿਕ ਦੇ ਉੱਤੇ ਆਪਾਂ ਇੱਕ ਵੱਖਰੀ ਜਿਹੜੀ ਅਪਡੇਟ ਦੇ ਦੇਵਾਂਗੇ ਇਕੱਲੀ ਸਕੂਲ ਦੇ ਨਾਲ ਰਿਲੇਟਡ। ਅਤੇ ਮੈਂ ਤੁਹਾਨੂੰ ਥੋੜ੍ਹੀ ਜਿਹੀ ਇਨਫੋਰਮੇਸ਼ਨ ਜਿਹੜੀ ਆ ਸ਼ੋਰਟ ਦੇ ਵਿੱਚ ਦੇ ਦੇਣਾ ਵੀ ਕਿਹੜੇ ਕਿਹੜੇ ਬਾਰੇ ਇਹਨਾਂ ਨੇ ਗੱਲ ਕੀਤੀ ਆ। ਸਭ ਤੋਂ ਪਹਿਲਾਂ ਵੀਰੋ ਇਸ ਜਿਹੜਾ ਜੋ ਵੀ ਇਹਨਾਂ ਨੇ ਸਰਕਾਰ ਨੇ ਪੇਸ਼ ਕੀਤਾ ਆ ਆਪਾਂ ਕਹਿ ਸਕਦੇ ਹਾਂ ਵੀ ਜੋ ਪਿਆਨੋ ਇਹ ਪੇਸ਼ ਕੀਤਾ ਆ ਇਹਦੇ ਵਿੱਚ ਸਭ ਤੋਂ ਜਿਹੜੀ ਹਾਈਲਾਈਟ ਜਿਹੜੀ ਚੀਜ਼ ਕੀਤੀ ਗਈ ਉਹ ਇਹ ਆ ਵੀ ਜਿਹੜੀ ਫਿਜ਼ੀਕਲ ਜਿਹੜੀ ਡਿਸਟੈਂਸ ਹੈ ਇੱਕ ਡਿਸਟੈਂਸ ਸਿਕਿਉਰਿਸਥਾ ਜਿਹੜੀ ਹੈ ਉਹ ਜਿਹੜੀ ਹੈ ਉਹਨੂੰ ਜ਼ਿਆਦਾ ਪ੍ਰਿਓਰਟੀ ਦਿੱਤੀ ਗਈ ਆ ਕਿਉਂਕਿ ਉਹ ਜਿਹੜੀ ਆ ਮੇਨ ਚੀਜ਼ ਹੈ। ਸੋ ਡਿਸਟੈਂਸ ਜਿੱਦਾਂ ਪਹਿਲਾਂ ਸੀਗਾ 1 ਮੀਟਰ ਦਾ ਉਦੋਂ ਹੀ ਜਿਹੜਾ ਆ 1 ਮੀਟਰ ਡਿਸਟੈਂਸ ਜਿਹੜਾ ਦੁਬਾਰਾ ਤੋਂ ਰੱਖਿਆ ਜਾਣਾ ਆ ਇਹ ਜਿਹੜਾ ਕੈਂਸਲ ਨਹੀਂ ਕੀਤਾ ਜਾਣਾ। ਇਸ ਤੋਂ ਇਲਾਵਾ ਬਾਕੀ ਸਕੂਲਾਂ ਦੀ ਜਿਹੜੀ ਹੈ ਸੇਫਟੀ ਰਹੇ ਸਕੂਲਾਂ ਦੇ ਵਿੱਚ ਸਾਫ਼ ਸਫਾਈ ਨੂੰ ਜਿਹੜਾ ਧਿਆਨ ਰੱਖਿਆ ਗਿਆ ਆ ਇਸ ਦੇਖ ਰੇਖ ਦੇ ਵਿੱਚ। ਅਤੇ ਬਾਕੀ ਕਈ ਹੋਰ ਚੀਜ਼ਾਂ ਇਹਦੇ ਵਿੱਚ ਹੈਗੀਆਂ ਜਿਹਦੇ ਬਾਰੇ ਆਪਾਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ ਕਾਫੀ ਚੀਜ਼ਾਂ ਬਾਰੇ, ਅਤੇ ਬਾਕੀ ਤੁਹਾਨੂੰ ਆਪਾਂ ਦਤਾਤੇਕਾ ਪ੍ਰੈਜੈਂਸਾਂ ਬਾਰੇ ਵੀ ਦੱਸ ਚੁੱਕੇ ਹਾਂ ਅਤੇ ਦਤਾਤੇਕ ਦੇ ਸਥਾਨਸਾਂ ਬਾਰੇ ਵੀ ਦੱਸ ਚੁੱਕੇ ਹਾਂ ਕਿਉਂਕਿ ਪ੍ਰੋਬਲਮ ਜਿਹੜੀ ਪਿਛਲੇ ਸਾਲ ਕਾਫੀ ਰਹੀ ਆ ਬੱਚਿਆਂ ਨੂੰ ਨੈੱਟ ਦੀ ਪ੍ਰੋਬਲਮ ਆਈ ਹੈ ਕਈਆਂ ਨੂੰ ਕੋਈ ਪ੍ਰੋਬਲਮ ਪਈ ਆ। ਸੋ ਸਾਰੇ ਜਿਹੜੀਆਂ ਚੀਜ਼ਾਂ ਆ ਜੀ ਸਰਕਾਰ ਸੋਚ ਰਹੀ ਆ ਹਾਲੇ ਅਤੇ ਹਾਲੇ ਪੇਸ਼ ਕੀਤਾ ਗਿਆ ਸਟੇਟਸ ਦੇ ਮੂਹਰੇ ਜੋ ਵੀ ਸਰਕਾਰ ਨੇ ਸੋਚੀਆਂ ਸਕੀਮਾਂ
ਅਤੇ ਇੰਨਾ ਜਿਹੜਾ ਥੱਲੇ ਲੋਕ ਉਤਰੇ ਆ ਸੜਕਾਂ ਦੇ ਉੱਤੇ, ਉਹਨਾਂ ਕਰਕੇ ਜਿਹੜਾ ਟ੍ਰੈਫਿਕ ਜਿਹੜਾ ਆ ਮਿਲਾਨ ਦਾ ਕਾਫੀ ਜ਼ਿਆਦਾ ਬਲੋਕ ਹੋਇਆ ਅੱਜ। ਅਤੇ ਲੋਕਾਂ ਨੇ ਜਿਹੜੇ ਆ ਜੀ ਕਾਫੀ ਜਿਹੜੇ ਨਾਅਰੇ ਲਗਾਏ ਆ, ਲਿਬਰਤਾ ਲਿਬਰਤਾ ਕਰਕੇ ਜਿਹੜੇ ਨਾਅਰੇ ਲੋਕਾਂ ਨੇ ਲਗਾਏ ਆ, ਯਾਨੀ ਕਿ ਆਜ਼ਾਦੀ ਸਾਨੂੰ ਚਾਹੀਦੀ ਹੈ। ਅਤੇ ਬਾਕੀ ਇਹ ਜਿਹੜਾ ਪਿਆਸਾ ਦੁਆਵੋਂ ਜਿਹੜਾ ਪਿੰਡ ਆ ਉਹਦੇ ਅੱਗੇ ਜਿਹੜੇ ਇਕੱਠੇ ਹੋਏ ਸੀਗੇ, ਅਤੇ ਬਾਕੀ ਫਿਰ ਮਿਲਾਨ ਦੇ ਕਈ ਇਲਾਕਿਆਂ ਦੇ ਵਿੱਚ ਜਿਹੜੇ ਆ ਘੁੰਮੇ ਆ। ਇਸ ਤੋਂ ਬਾਅਦ ਗੱਲ ਕਰੀ ਜੇ ਇੱਕ ਅਗਲੀ ਅਪਡੇਟ ਦੀ, ਉਹ ਹੈਗੀ ਆ ਆਈਫਾ ਨੂੰ ਲੈ ਕੇ ਆ। ਅਤੇ ਆਈਫਾ ਜਿਹੜੀ ਟਰਾਇਲਿੰਗ ਆਪਣੀ ਏਜੰਸੀ ਆ ਇੱਥੇ ਦੀ, ਜਿਹੜੀ ਕਿ ਸਾਰੀ ਜਿਹੜੀ ਆਪਣਾ ਵੈਕਸੀਨ ਜਿਹੜਾ ਸੰਭਾਲ ਰਹੀ ਆ ਇਸ ਵਕਤ, ਜੋ ਵੀ ਵੈਕਸੀਨ ਲੱਗ ਰਹੇ ਆ ਏਜੰਸੀ ਆ ਤਲਿਆਣਾ ਦਲ ਫਾਰਮਾਕੋ, ਦਵਾਈਆਂ ਜਿਹੜੀ ਇੱਥੇ ਦੀ ਆਪਣੀ ਏਜੰਸੀ ਆ, ਇਹਨਾਂ ਵੱਲੋਂ ਜਿਹੜੇ ਇਹਨਾਂ ਦੇ ਆਪਣੇ ਜਿਹੜੇ ਤੁਰੇ ਜਨਰਲ ਆ ਜੀ ਨਿਕੋਲਾ ਮਾਰਜੀਨੀ ਨਾਮ ਹੈ ਉਹਨਾਂ ਦਾ, ਮਾਗਰੀਨੀ ਨਾਮ ਹੈ ਉਹਨਾਂ ਦਾ। ਅਤੇ ਇਹਨਾਂ ਨੇ ਜਿਹੜੇ ਇੱਕ ਨਵੀਂ ਇਨਫੋਰਮੇਸ਼ਨ ਜਿਹੜੀ ਆ ਸ਼ੇਅਰ ਕੀਤੀ ਆ, ਅਤੇ ਮੈਨੂੰ ਲੱਗਦਾ ਵੀ ਅਤੇ ਖਬਰ ਸੁਣ ਕੇ ਤੁਹਾਨੂੰ ਥੋੜ੍ਹੀ ਜਿਹੀ ਖੁਸ਼ੀ ਵੀ ਹੋਵੇਗੀ। ਇਹਨਾਂ ਨੇ ਜਿਹੜੀ ਪਹਿਲੀ ਇਨਫੋਰਮੇਸ਼ਨ ਸ਼ੇਅਰ ਕੀਤੀ ਹੋਈ ਆ ਵੀ 30 ਸਤੰਬਰ ਨੂੰ ਜਿਹੜਾ ਆ ਜੀ ਆਪਣੇ ਜਿਹੜੀ ਡੇਟ ਹੈ 30 ਸਤੰਬਰ, ਇਹਨੂੰ ਜਿਹੜਾ ਆ ਜਿਹੜਾ ਆਪਣਾ ਕੰਪਾਲੀਆਂ ਵਾਚੀ ਨਾਲੇ ਜਿਹੜੇ ਚੱਲਦਾ ਪਿਆ ਆ ਉਹ ਜਿਹੜਾ ਬੰਦ ਕਰ ਦਿੱਤਾ ਜਾਣਾ ਆ। ਕੰਪਾਲੀਆਂ ਵਾਚੀ ਨਾਲੇ ਮਤਲਬ ਵੀ ਜਿਹੜੇ ਇਸ ਵਕਤ ਲੋਕਾਂ ਦੇ ਕਾਫੀ, ਤੁਹਾਨੂੰ ਹਰ ਇੱਕ ਸ਼ਹਿਰ ਦੇ ਵਿੱਚ ਜਿਹੜੇ ਇਸ ਵਕਤ ਜਿਹੜੇ ਟੈਂਟ ਲੱਗੇ ਹੋਏ ਆ ਜਿੱਥੇ ਲੋਕ ਵੈਕਸੀਨ ਲਗਵਾ ਰਹੇ ਆਪਣੇ, ਉਹਨਾਂ ਨੂੰ ਜਿਹੜਾ ਜੀ ਖਤਮ ਕਰ ਦਿੱਤਾ ਜਾਣਾ ਇਟਲੀ ਦੇ ਵਿੱਚ, ਬੰਦ ਕਰ ਦਿੱਤਾ ਜਾਣਾ ਆ। ਅਤੇ ਇਹਨਾਂ ਨੇ ਕਿਹਾ ਆ ਬਈ ਆਪਣਾ ਜਿਹੜਾ ਓਬੀਓਟੀਵੋ ਸਾਡਾ ਇਹ ਹੈ ਵੀ ਤਕਰੀਬਨ 70% ਤੱਕ ਅਸੀਂ ਜਿਹੜੀ ਆਪਣੀ ਪਾਪੂਲੇਸ਼ਨ ਆ ਉਹਨਾਂ ਦੀ ਵੈਕਸੀਨ ਜਿਹੜਾ ਲਗਾ ਦਿੱਤਾ ਜਾਣਾ ਆ 30 ਸਤੰਬਰ ਤੱਕ। ਅਤੇ ਇਹ ਕਾਫੀ ਵੱਡਾ ਸਾਡੇ ਵਾਸਤੇ ਜਿਹੜਾ ਰਿਜ਼ਲਟ ਜਿਹੜਾ ਆ ਹੋਣਾ ਆ। ਇਸ ਤੋਂ ਇਲਾਵਾ ਉਹਨਾਂ ਨੇ ਇੱਕ ਹੋਰ ਗਈ ਅਪਡੇਟ ਦਿੱਤੀ ਹੈ, ਉਹ ਇਹ ਹੈ ਵੀ ਜਿਹੜਾ ਵੈਕਸੀਨ ਆ ਜੀ ਇਹ ਉਹਨਾਂ ਨੇ ਵੱਲੋਂ ਦੱਸਿਆ ਗਿਆ ਵੀ ਕੋਵਿਡ ਦਾ ਜਿਹੜਾ ਵੈਕਸੀਨ ਆ ਇਹ ਜਿਹੜਾ ਹਰ ਸਾਲ ਜਿਹੜਾ ਲਗਾਉਣਾ ਪੈ ਸਕਦਾ ਆ। ਹਰ ਸਾਲ ਬੰਦਿਆਂ ਦੇ ਜਿਹੜੇ ਵੈਕਸੀਨ ਆ ਹਰ ਸਾਲ ਦੇ ਵਿੱਚ ਇੱਕ ਵਾਰ ਜਿਹੜੀ ਹੈ ਬੰਦੇ ਨੂੰ ਆਵਾਜ਼ ਪਿਆ ਕਰੂਗੀ, ਅਤੇ ਹਰ ਸਾਲ ਬੰਦੇ ਆਪਣੇ ਜਿਹੜੇ ਵੈਕਸੀਨ ਦਾ ਲਿਆ ਕਰਨਗੇ। ਪਰ ਇਹ ਡਿਸੀਜ਼ਨ ਜਿਹੜੇ ਆ ਜੀ ਉਹ ਕਹਿ ਰਹੇ ਵੀ ਗੌਰਮੈਂਟ ਦੇ ਉੱਤੇ ਆਪਾਂ ਛੱਡਣਾ ਆ, ਆਉਣ ਵਾਲੇ ਜਿਹੜੇ ਮਹੀਨੇ ਹੋਣੇ ਆ ਉਹਨਾਂ ਦੇ ਵਿੱਚ ਹੀ ਆਪਾਂ ਫੈਸਲਾ ਇਹਦਾ ਕਰਨਾ ਆ। ਪਰ ਉਹਨਾਂ ਦੇ ਹਿਸਾਬ ਦੇ ਨਾਲ ਉਹਨਾਂ ਨੇ ਦੱਸਿਆ ਵੀ ਹਰ ਸਾਲ ਜਿਹੜੇ ਆ ਵੈਕਸੀਨ ਜਿਹੜੀ ਆ ਲੋੜ ਬੰਦਿਆਂ ਨੂੰ ਪੈਣੀ ਆ ਇਹਦੀ, ਅਤੇ ਹਰ ਸਾਲ ਆਪਾਂ ਨੂੰ ਵੈਕਸੀਨ ਜਿਹੜੀ ਆ ਲਗਾਉਣੀ ਪੈ ਸਕਦੀ ਆ, ਜਿਹੜੀ ਕਿ ਥੋੜ੍ਹੀ ਜਿਹੀ ਬੈਡ ਨਿਊਜ਼ ਤੁਸੀਂ ਮੰਨ ਸਕਦੇ ਆ। ਇਸ ਤੋਂ ਇਲਾਵਾ ਜਿਹੜੀ ਤੀਜੀ ਡੋਜ਼ ਦੀ ਗੱਲ ਕਰ ਰਹੇ ਹਾਂ ਆਪਾਂ, ਉਹਨਾਂ ਬਾਰੇ ਆਪਣੇ ਕਈ ਵੀਰ ਪੁੱਛ ਰਹੇ ਸੀਗੇ ਭਾਅ ਜੀ ਤੀਜੀ ਡੋਜ਼ ਕਦੋਂ ਤੁਹਾਡੀ ਲੱਗਣੀ ਆ। ਅਤੇ ਉਹਦਾ ਆਂਸਰ ਵੀ ਇਹਨਾਂ ਨੇ ਦਿੱਤਾ ਹੋਣਾ ਕਿ ਵੀ ਤੀਜੀ ਡੋਜ਼ ਜਿਹੜੀ ਆ ਤੇਰਸਾ ਜਿਹੜਾ ਡੋਜ਼ ਹੈ ਉਹਨੂੰ ਲੈ ਕੇ ਕਾਫੀ ਜਿਹੜੇ ਮੈਸੇਜ ਜਿਹੜੇ ਆ ਕੰਫਿਊਜ਼ ਕਰ ਰਹੇ ਆ ਲੋਕਾਂ ਨੂੰ। ਉਹਨਾਂ ਨੇ ਦੱਸਿਆ ਵੀ ਜਿਹੜਾ ਇਹ ਅਸੀਂ ਜਿਹੜੀ ਆਵਾਜ਼ ਮਾਰਨੀ ਆ ਲੋਕਾਂ ਨੂੰ, ਉਹ ਜਿਹੜੀ ਆਵਾਜ਼ ਹੈ ਸਾਰਿਆਂ ਨੂੰ ਨਹੀਂ ਅਸੀਂ ਬੁਲਾਉਣਾ ਹੈਗਾ, ਸਾਰੇ ਲੋਕਾਂ ਦੀ ਤੀਜੀ ਡੋਜ਼ ਜਿਹੜੀ ਆ ਨਹੀਂ ਲੱਗਣੀ, ਸਿਰਫ ਉਹਨਾਂ ਲੋਕਾਂ ਦੀ ਜਿਹੜੀ ਹੈ ਤੀਜੀ ਡੋਜ਼ ਅਸੀਂ ਲਗਾਉਣੀ ਆ ਜਿਹਦੇ ਜਿਹੜੇ ਪੇਸ਼ੈਂਟ ਆ ਜਿਹਨਾਂ ਨੂੰ ਕੋਈ ਪ੍ਰੋਬਲਮ ਜਿਹੜੀ ਆ ਸੀਟ ਦੇ ਵਿੱਚ ਜ਼ਿਆਦਾ ਪ੍ਰੋਬਲਮਸ ਆ ਉਹਨਾਂ ਵਾਸਤੇ ਜਿਹੜੀ ਹੈ ਤੀਜੀ ਡੋਜ਼ ਲਾਉਣੀ, ਤਾਂ ਕਿ ਜਿਹੜੀ ਉਹਨਾਂ ਦੀ ਇਮਿਊਨਿਟੀ ਜਿਹੜੀ ਹੈ ਉਹ ਜਿਹੜੀ ਆ ਬਣੀ ਰਹੇ। ਇਸ ਤੋਂ ਇਲਾਵਾ ਜਿਹੜੇ ਬੰਦੇ ਠੀਕ ਹੈ ਉਹਨਾਂ ਨੂੰ ਕੋਈ ਐਸੀ ਪ੍ਰੋਬਲਮ ਹੈ ਨਹੀਂ ਗੀ, ਉਹਨਾਂ ਵਾਸਤੇ ਜਿਹੜੀਆਂ 2 ਡੋਜ਼ ਜਿਹੜੀਆਂ ਲੱਗੀਆਂ ਹੋਈਆਂ ਹੁਣ ਉਹਨਾਂ ਵਾਸਤੇ ਪੂਰੀ ਜਿਹੜੀ ਐਕਸਲੈਂਟ ਪ੍ਰੋਟੈਕਸ਼ਨ ਜਿਹੜੀ ਉਹ ਕਰ ਰਹੀ ਹੈ। ਸੋ ਇਸ ਕਰਕੇ ਜਿਹੜੇ ਦੇ 2 ਡੋਜ਼ ਜਿਹੜੇ ਬੰਦੇ ਠੀਕ ਹਨ ਉਹਨੂੰ ਦੁਬਾਰਾ ਆਵਾਜ਼ ਅਸੀਂ ਨਹੀਂ ਮਾਰਨੀ ਹੈਗੀ। ਸੋ ਫਿਲਹਾਲ ਵੀਰੋ ਜੇਕਰ ਤੁਹਾਡੀ ਸਿਹਤ ਠੀਕ ਹੈ, ਤੁਹਾਨੂੰ ਕੋਈ ਪ੍ਰੋਬਲਮ ਐਸੀਆਂ ਨਹੀਂ ਗੀਆਂ, ਅਤੇ ਤੁਹਾਨੂੰ ਤੀਜੀ ਡੋਜ਼ ਲਗਵਾਉਣ ਦੀ ਜਿਹੜੀ ਲੋੜ ਆ ਨਹੀਂ ਹੈਗੀ, ਹਲੇ ਤੁਹਾਨੂੰ ਸਰਕਾਰ ਨੇ ਆਵਾਜ਼ ਨਹੀਂ ਮਾਰਨੀ ਹੈਗੀ, ਤੁਸੀਂ 1 ਸਾਲ ਤੱਕ ਹਲੇ ਆਰਾਮ ਜਿਹੜੀ ਆਪਣੀ 9 ਮਹੀਨੇ ਤੱਕ ਜਿਹੜੀ ਵੇਟ ਕਰ ਸਕਦੇ ਹਾਂ। ਉਸ ਤੋਂ ਬਾਅਦ ਜੇ ਸਰਕਾਰ ਕੋਈ ਨਵੇਂ ਫੈਸਲੇ ਲਵੇਗੀ ਤਾਂ ਤੁਹਾਨੂੰ ਆਪਾਂ ਅੱਗੇ ਦੱਸਾਂਗੇ। ਪਰ ਫਿਲਹਾਲ ਹਲੇ ਤੱਕ ਜਿਹੜੀ ਇਹ ਡਾਊਟ ਜਿਹੜਾ ਕਲੀਅਰ ਕਰਤਾ ਕਾਫੀ ਵੀਰਾਂ ਨੂੰ ਆਪਣੀ ਪ੍ਰੋਬਲਮ ਸੀਗੀ। ਅਤੇ ਜਿਹੜੀ 2 ਦਿਨ ਪਹਿਲਾਂ ਅਸੀਂ ਵੀਡੀਓ ਅਪਲੋਡ ਕੀਤੀ ਸੀ, ਉੱਥੇ ਸਿਸਟਰ ਨੇ ਥੱਲੇ ਮੈਸੇਜ ਕੀਤਾ ਸੀਗਾ ਵੀ ਆਪਣੇ ਵੱਲੋਂ ਤੁਸੀਂ ਨਾ ਦੱਸੋ ਵੀ ਤੀਜੀ ਡੋਜ਼ ਲੱਗਣੀ ਹੈ ਜਾਂ ਨਹੀਂ ਲੱਗਣੀ। ਸੋ ਮੈਂ ਦੱਸਣਾ ਚਾਹੁੰਦਾ ਵੀ ਸਿਸਟਰ ਜਿਹੜੀ ਅਸੀਂ 2 ਖਬਰਾਂ ਦੇ ਦੀਆਂ ਇਹ ਅਸੀਂ ਆਪਣੇ ਵੱਲੋਂ ਨਹੀਂ ਦੇ ਦੀਆਂ, ਤੀਜੀ ਡੋਜ਼ ਜੇਕਰ ਐਕਸਪਰਟਸ ਕਹਿ ਰਹੇ ਆ ਲੱਗਣੀ ਹੈ, ਸੋ ਤਾਂ ਕਰਕੇ ਅਸੀਂ ਦੱਸਿਆ। ਅਤੇ ਨਾਲੇ ਜਿਹੜਾ ਗ੍ਰੀਨ ਪਾਸ ਦੀ ਗੱਲ ਕਰ ਰਹੇ ਹਾਂ, ਗ੍ਰੀਨ ਪਾਸ ਦਾ ਸਰਕਾਰ ਦਾ ਜਿਹੜਾ ਓਬੀਓਟਿਵ ਉਹ ਇਹ ਹੈ ਵੀ ਲੋਕ ਆਪਣੇ ਵੈਕਸੀਨ ਲਗਵਾਉਣ, ਇਸੇ ਕਰਕੇ ਗ੍ਰੀਨ ਪਾਸ ਓਬਲੀਗਾਟੋਰੀ ਜਿਹੜਾ ਕੀਤਾ ਗਿਆ ਆ, ਕਿਉਂਕਿ ਸਰਕਾਰ ਨੇ ਬਹੁਤ ਸਕੀਮ ਦੇ ਨਾਲ ਕੀਤਾ ਆ। ਜਾਂ ਤੁਸੀਂ ਤੰਪੂਨੇ ਕਰਾਓ ਆਪਣੇ, ਹੁਣ ਤੁਸੀਂ ਹਰ ਵਕਤ ਜਿਹੜੇ ਆਪਣੇ ਤੰਪੂਨੇ ਜਿਹੜੇ ਆ ਨਹੀਂ ਕਰਾ ਸਕਦੇ, ਹਰ ਵਕਤ ਹਰ ਹੋਟਲ ਦੇ ਵਿੱਚ ਵੜਨ ਵਾਸਤੇ ਤੁਸੀਂ ਤੰਪੂਨੇ ਤੁਹਾਨੂੰ ਕਰਾਉਣ ਦੀ ਲੋੜ ਪੈਣੀ ਹੈ ਗ੍ਰੀਨ ਪਾਸ ਲੈਣ ਦੀ। ਸੋ ਤੁਸੀਂ ਇੱਦਾਂ ਜਿਹੜਾ ਨਹੀਂ ਕਰ ਸਕਦੇ, ਸਰਕਾਰ ਨੂੰ ਵੀ ਚੰਗੀ ਤਰ੍ਹਾਂ ਪਤਾ ਹੈ ਵੀ ਲੋਕ ਜਿਹੜੇ ਆ ਉਹਨੇ ਅੱਕ ਜਾਣਾ ਜਾਂ ਤੰਪੂਨੇ ਕਰਾ ਕੇ ਕਿੰਨੇ ਕੁ ਤੰਪੂਨੇ ਉਹ ਕਰਾ ਲੈਣਗੇ। ਇਸੇ ਕਰਕੇ ਇਹਦਾ ਹੱਲ ਇੱਕੋ ਹੀ ਹੈ, ਤੁਸੀਂ ਗ੍ਰੀਨ ਪਾਸ ਤੁਹਾਨੂੰ ਸਰਕਾਰ ਨੇ ਓਬਲੀਗੇਟੋਰੀ ਕੀਤਾ ਆ ਅਤੇ ਆਟੋਮੈਟਿਕਲੀ ਤੁਹਾਨੂੰ ਵੈਕਸੀਨ ਆਪਣੀ ਲਗਵਾਉਣਾ ਪੈਣਾ। ਸੋ ਇਸ ਕਰਕੇ ਅਸੀਂ ਦੱਸਿਆ, ਸੋ ਅਸੀਂ ਕੋਈ ਵੀ ਡਾਕਟਰ ਨਹੀਂ ਬਣ ਰਹੇ ਹੈਗੇ ਇੱਥੇ, ਜੋ ਅਪਡੇਟ ਸਾਨੂੰ ਮਿਲੀ ਤੁਹਾਨੂੰ ਆਪਾਂ ਉਹੀ ਜਿਹੜੀ ਦੱਸੀ ਆ। ਅਤੇ ਬਾਕੀ ਵੀਰੋ ਇਹ ਸੀਗੀਆਂ ਆਪਣੀਆਂ ਅੱਜ ਨਵੀਆਂ ਅਪਡੇਟਸ, ਬਾਕੀ ਮਿਲਦੇ ਆ ਤੁਹਾਨੂੰ ਆਪਾਂ ਹੁਣ ਕੱਲ੍ਹ ਦੀਆਂ ਅਪਡੇਟ ਦੇ ਨਾਲ। ਤਾਂ ਤੱਕ ਆਪਣੇ ਪਰਿਵਾਰ ਦਾ ਖਿਆਲ ਰੱਖਿਓ। ਵੀਡੀਓ ਦੇਖਣ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।